हेलो, हाँ जी, सत श्री अकाल सारिआं नूं। वेलकम टू अवर चैनल इट्स क्लेयर टू। की हाल है तुहाडे? आई होप तुसीं सारे ठीक होंगे। तो ये मैं हुण अज जिहड़ी वीडियो बनाई आ, इहदा तुसीं ये कह लो कि तुहाडे सवाल आ ते मेरे हुण उह जवाब आ, मैं तुहानूं इहदे जवाब दऊंगी। मैनूं इंस्टाग्राम ते मैसेज आया सीगा कि इह जिहड़े गलत आए आ उहनां दे दिमागे, इहनां नूं एक्सप्लेन कर दो। ते जे मैं टिकटॉक ते वीडियो पाउंनी तां 8-9 वीडियो बन जानिया सी, इसलिए मैं कहा सारे दिमागियां दी वीडियो यूट्यूब ते एक ही वीडियो बना के तुहानू एक्सप्लेन कर दिंदी हाँ। तो चलो हुण आपां फस्ट जिहड़ा दिमागा 15वां गलत आया सी आपां उह हुण एक्सप्लेन करदे हाँ। तो प्लीज़ चैनल नूं सबसक्राइब कर दो, वीडियो लाइक कर दिओ, तो बाकी ये कि लाइक कर दिओ वीडियो, जो चैनल नूं सबसक्राइब कर दो बस। बाकी आपां फस्ट चैप्टर तो हुण स्टार्ट कर ही रहे हाँ, ठीक है। तो चलो हुण आपां 15वां दिमांदा देखो। इहदे च लिखा है कि सेनाले रफी गुरातो प्रनोंचा के उनकरे जाता असेंसो उनिको दिवेंता आदोपियो सेंसो दी चिरकोला सियोनी। हुण तुसी सेनाले देखो, दो तीर बने हुए, एक आ रहा ते एक तीर जा रहा, मतलब इत्थे दोपियो सेंसो दी आवाजाई हो रही आ। एक पासे गड्डी आ रही ते एक पासे जा रही आ, दोपियो सेंसो दी आवाजाई हो रही आ। अगर इक्को डायरेक्शन नूं तीर हुंदे तो सेंसो उनको आवाजाई होनी सी। ते हुण इहदे विच दिमाग विच क्या कि उना करे जाता, एक करे जाता जिहड़ा सेंसो उनको सी दिवेंता, वह बन जाएगा दोपियो सेंसो दी चिरकोला सियोनी, दो साइड की आवाजाई हो जाएगी इतने, इसलिए यह वेरो सी दमांदा। जिन्होंने भी यह फालसो किया गलत है, यह दमांदा वेरो आ, ठीक है। इतने दो साइड की ही आवाजाई हो रही है, दो पियो सेंसो दी चिरकोला सियोने, तो यह वेरो आ दमांदा। हुण 19वां दमांदा देखो, ये लिखा है लास्त्री शे बियांका ट्रांसवर्साले इनफेगुरा वीने अभिनाता कोनिल सेनाले दी तारे प्रेजिडेंसा। कहिंदे कि इह जिहड़ा चिट्टे रंग दे जिहड़े उह स्त्रीशा बणिया होया आ, कहिंदे उहदे नाल सेनाले हो सकदा दारे प्रेजिडेंसा दा, मतलब दूजिआं नूं पहल देणी। फालसो, इत्थे दारे प्रेजिडेंसा दा आपां देणा आ, पर इत्थे फिर मारसी भी होणा आ, ठीक है, रुकणा आ ते फिर दूजिआं नूं पहल देणी आ। हुण उहनां ने दारे प्रेजिडेंसा तां लिखता पर नाल फिर मारसी नहीं लिखिआ सी, इसलिए यह फालसो आ, ठीक है। इत्थे ये दमांदे च कहा गया है कि अभिनाता कोनिल सेनाले, सेनाले होगा दारे प्रेजिडेंसा दा, मतलब दूजिआं नूं पहल देनी। फालसो, आपां रुकना भी आ फिर मारसी भी होना आ ते दारे प्रेजिडेंसा भी देना आ, इसलिए यह वाला दमांदा फालसो आ। जे इत्थे फिर मारसी हुंदा ते वेरो हो जाणा सी, हुण फिर मारसी नहीं लिखिआ ते कल्ला दारे प्रेजिडेंसा लिखिआ आ, ते यह फालसो आ दमांदा, ठीक है। इत्थे आपां दो काम करने आ, रुकना भी आ ते दूजिआं नूं पहल भी देनी आ, पर इस दमांदे विच उहनां ने कहा कि सिर्फ पहल देण वाला ही होएगा सेनाले, इसलिए फालसो। हुण 30वां दमांदा देखो, ये मैं एक्सप्लेन नहीं करूँगी क्योंकि ये मैं पूरा एक्सप्लेन करके टिकटॉक ते वीडियो ये पाई हुई है इस दमांदे की, तुसी उत्थे जाके ये चैकआउट करो टिकटॉक ते। मैनू पहला भी यह दमांदा हुण पता नहीं है किन्ने कीता सी कोस्टर मैनू, ते मैं दा पूरा आंसर वीडियो बनाई हुई टिकटॉक ते, उत्थे जाके नू चैक करो, जिहड़ा 30वां दमांदा 7 टन वाला जिहड़ा, ठीक है। ते हुण आपां नैक्सट करदे हां 32वां दमांदा। El conducente puede limitarse ad un controlo visivo affrettato dell'aria immediatamente antistante il veicolo poiché il suo mezzo dispone per costruzione di un adeguato campo di visibilità. जी, ये दमांदे च कहा गया कि कौंदो जैंते जिहड़ा ड्राइवर है लिमिटारसी लिमिटेड कर देवे, मतलब घट कर देवे, लिमिटेड कर देवे कंट्रोल, वो अपना चैक करना विजिवो जिहड़ा वह देख रहा आ। अफरेतातो जल्दबाजी विच, कहिंदे जदों जल्दबाजी हुंदी आ, अफरेतातो हुंदा जल्दबाजी जदों हुंदी आ, वो अपनी देखण दी जिहड़ी देखण दी जिहड़ी चैक करदा अपनी अखां नाल देखण दी क्षमता नूं, वो कहिंदे थोड़ा घट कर देवे। कहिंदा कि एरिया जिहड़ा एरिया एकदम आ जाए इमीडिएटमेंट एकदम आ जाए अंतिस्तांते, जिहड़ा तुहाडी गड्डी तुसीं चला रहे हो कोई एरिया एकदम तुहाडे सामने आ जाए, मेजो डिस्पोने पर कंस्ट्रक्शने, मतलब जिहड़ी गड्डी दी बनतर आ, कंपो दी विजिबिलिटा, मतलब गड्डी विच तुसीं बैठे आ जिहड़ी तुहाडी विजिबिलिटी जिहड़ा तुसीं देखदे पए आ बाहर, है ना, वो जे एकदम क्षेत्र आ जाए, मतलब कोई ऐसा क्षेत्र एकदम आ जाए, कोई ऐसी जगह एकदम आ जाए, तो तुसी अपने जेड़े
ਤੁਸੀਂ ਅੱਖਾਂ ਨਾਲ ਜਿਹੜੇ ਚੈੱਕ ਕਰਨ ਦੀ ਜਲਦਬਾਜ਼ੀ ਆ ਸਮਝੋ, ਤੁਹਾਨੂੰ ਤੁਸੀਂ ਅੱਖਾਂ ਨਾਲ ਜੋ ਦੇਖ ਰਹੇ ਪਏ ਆ, ਜੋ ਖੇਤਰ ਦੇਖਦੇ ਪਏ ਆ, ਉਹਨੂੰ ਕਹਿੰਦੇ ਤੁਸੀਂ ਘੱਟ ਕਰ ਦਿਉ, ਲਿਮਿਟਿਡ ਕਰ ਦਿਉ ਦੇਖਣਾ। ਇਹ ਫਾਲਸੋ ਆ, ਕਿਉਂਕਿ ਆਪਾਂ ਲਿਮਿਟਿਡ ਨਹੀਂ ਕਰਨਾ। ਆਪਾਂ ਗੱਡੀ ਚਲਾ ਰਹੇ ਹਾਂ ਅਤੇ ਆਪਾਂ ਗੱਡੀ ਨੂੰ ਇਹਨੂੰ ਅਤੈਂਤੀ ਹੋ ਕੇ ਚਲਾਉਣਾ, ਇਹ ਨਹੀਂ ਹੈ ਕਿ ਆਪਾਂ ਜਿਹੜੇ ਦੇਖਣ ਦੀ ਆਪਣੀ ਸ਼ਮਤਾ ਉਹਨੂੰ ਆਪਾਂ ਘੱਟ ਕਰ ਦਈਏ ਜਾਂ ਲਿਮਿਟਿਡ ਕਰ ਦਈਏ, ਇਸ ਲਈ ਇਹ ਫਾਲਸੋ ਆ। ਹਾਂਜੀ, ਹੁਣ 27ਵਾਂ ਦਮਾਂਦਾ ਦੇਖੋ ਜਿਹੜਾ ਗਲਤ ਕੀਤਾ ਹੋਇਆ ਆ। ਇਹ ਵੀ ਨਹੀਂ ਮੈਂ ਤੁਹਾਨੂੰ ਸਮਝਾਉਣਾ, ਕਿਉਂਕਿ ਇਹਦੀ ਪੂਰੀ ਫੁੱਲ ਵੀਡੀਓ ਮੈਂ ਯੂਟਿਊਬ ਉੱਤੇ ਪਾਈ ਹੋਈ ਆ, ਅਤੇ ਉੱਥੇ ਜਾ ਕੇ ਤੁਸੀਂ ਚੈੱਕਆਊਟ ਕਰੋ ਪੂਰਾ ਇਹਦਾ ਚੈਪਟਰ, ਪੂਰਾ ਇਹ ਸੁਰਪਾਸੋ ਵਾਲਾ ਮੈਂ ਯੂਟਿਊਬ 'ਤੇ ਪਾਇਆ ਹੋਇਆ, ਇਹ ਵਾਲਾ ਦਮਾਂਦਾ ਤੁਸੀਂ ਉੱਥੋਂ ਜਾ ਕੇ ਚੈੱਕ ਕਰੋ, ਠੀਕ ਆ। ਅਤੇ ਹੁਣ ਆਪਾਂ ਕਰ ਦਈਏ 32ਵੇਂ ਵਾਲਾ, ਜਿਹੜਾ 32 ਵਾਲਾ ਦਮਾਂਦਾ ਆ ਉਹਨੂੰ ਹੁਣ ਪੜ੍ਹਦੇ ਹਾਂ। ਹਾਂਜੀ, ਹੁਣ 9ਵਾਂ ਵਾਲਾ ਦਮਾਂਦਾ ਦੇਖੋ। ਲੈ ਇਨਕੁਐਰਨਾਮੈਂਟੋ ਦੈਲ ਆਰੀਆ ਪ੍ਰੋਡੋਟੋ ਦਾ ਵੀਕਲੀ ਓਮੈਂਟਾ ਸੇਲੀ ਇਨੇ ਤੋਰੀ ਸੋਨੋ ਦੀ ਫੇ ਤੋਸੀ। ਹਾਂਜੀ, ਇਹ 'ਚ ਕਿਹਾ ਗਿਆ ਕਿ ਇਨਕੁਐਰਨਾਮੈਂਟੋ ਜਿਹੜਾ ਪੋਲਿਊਸ਼ਨ ਹੁੰਦਾ ਆਰੀਆ, ਜਿਹੜਾ ਹਵਾ ਪੋਲਿਊਸ਼ਨ ਹੁੰਦਾ ਹੈ ਨਾ, ਪ੍ਰੋਦੁੱਤੋ ਦਾ ਵਿਕੁਲੀ ਗੱਡੀ ਦੁਆਰਾ ਜਿਹੜਾ ਛੱਡਿਆ ਗਿਆ ਜਿਹੜਾ ਹਵਾ ਪੋਲਿਊਸ਼ਨ ਹੁੰਦਾ ਓਮੈਂਟਾ, ਉਹ ਵੱਧ ਜਾਂਦਾ ਇਨੇ ਤੋਰੀ ਸੋਨੋ ਦੀ ਫੇ ਤੋਸੀ। ਇਨੇ ਤੋਰੀ ਦੀ ਫੇ ਤੋਸੀ ਹੁੰਦਾ ਜੇ ਖਰਾਬੀ ਹੋਵੇ, ਇੰਨੇ ਤੋਰੀ ਹੁੰਦਾ ਆ ਕਿ ਜੇ ਗੱਡੀ ਦੇ ਅੰਦਰ ਜਿਹੜੇ ਹੁਣ ਜਿੱਦਾਂ ਹੁਣ ਗੱਡੀ ਦੇ ਅੰਦਰ ਪੈਟਰੋਲ ਦੀ ਜਿਹੜੀ ਸਪਲਾਈ ਹੁੰਦੀ, ਇੰਨੇ ਤੋਰੀ ਹੈ ਨਾ ਅੰਦਰਲੀ ਜਿਹੜੇ ਉਹਦਾ ਪੁਰਜਾ ਕੋਈ ਚੀਜ਼ ਹੁੰਦੀ ਹੈ, ਜੇ ਦਿਫੇ ਤੋਸੀ, ਜੇ ਡਿਫੈਕਟ ਆ ਜਾਵੇ ਉਹਦੇ ਵਿੱਚ, ਜੇ ਉਹ ਖਰਾਬ ਹੋਵੇ ਤਾਂ ਫਿਰ ਕੀ ਹੋਊਗਾ, ਗੱਡੀ ਵਿੱਚੋਂ ਧੂੰਆਂ ਨਿਕਲੂਗਾ ਅਤੇ ਉਹਦੇ ਨਾਲ ਫਿਰ ਕੀ ਹੋਊਗਾ, ਹਵਾ ਪੋਲਿਊਸ਼ਨ ਵੱਧ ਜਾਊਗਾ, ਓਮੈਂਟਾ ਹੋ ਜਾਊਗਾ, ਵੱਧ ਜਾਊਗਾ, ਇਸ ਲਈ ਇਹ ਵੇਰੂਆ, ਠੀਕ ਆ। ਇਨਕੁਐਰਨਾਮੈਂਟੋ ਪੋਲਿਊਸ਼ਨ ਆ ਰਹੀ ਆ, ਹਵਾ ਪੋਲਿਊਸ਼ਨ ਓਮੈਂਟਾ ਵੱਧ ਜਾਂਦਾ ਆ ਜਦੋਂ ਇੰਨੇ ਤੋਰੀ ਅੰਦਰਲਾ ਪਾਰਟ ਗੱਡੀ ਦਾ ਦਿਫੇ ਤੋਸੀ ਡਿਫੈਕਟਿਵ ਹੋਵੇ, ਜੇ ਖਰਾਬ ਹੋਵੇ ਤਾਂ ਹਵਾ ਪੋਲਿਊਸ਼ਨ ਵੱਧ ਜਾਂਦਾ, ਇਹ ਵੇਰੂਆ। ਹਾਂਜੀ, ਹੁਣ ਪਹਿਲੇ ਵਾਲਾ ਦਮਾਂਦਾ ਦੇਖੋ। ਲਿਊਸੋ ਦੈਲੀ ਇੰਦੀਕਾ ਤੋਰੀ ਦੀ ਦਿਰੇਸਿਓ ਨੇ ਇਨ ਚਸਾਰੀਓ ਕੌਂਦੋ ਸੀ ਚੀ ਸੀ ਅਰੈਸਤਾ ਅਦੁਨ ਸਮਾਫਰੋ ਰੋਜ਼ੋ। ਕਹਿੰਦੇ ਕਿ ਜਿਹੜੇ ਇੰਡੀਕੇਟਰ ਆ ਉਸੋ ਯੂਜ਼ ਕਰਨੇ ਚਾਹੀਦੇ ਆ, ਨਿਸੈਸਰੀ ਆ, ਜ਼ਰੂਰੀ ਆ, ਕਹਿੰਦੇ ਜਦੋਂ ਰਸਤਾ ਰੁਕਣਾ ਆ ਆਪਾਂ, ਸਮਾਫਰੋ ਰੋਸੋ, ਜਦੋਂ ਲਾਲ ਲਾਈਟਾਂ ਜਗਦੀਆਂ ਨਾ, ਜਦੋਂ ਕਹਿੰਦੇ ਆਪਾਂ ਰੁਕੇ ਹਾਂ ਤਾਂ ਉਦੋਂ ਜ਼ਰੂਰੀ ਆ ਕਿ ਆਪਾਂ ਇੰਡੀਕੇਟਰ ਲਾ ਦਈਏ। ਫਾਲਸੋ, ਕਿਉਂਕਿ ਇੰਡੀਕੇਟਰ ਕਿੱਥੇ ਲੱਗਦੇ ਆ, ਜਦੋਂ ਆਪਾਂ ਸਵੋਲਤਾ ਹੋਣਾ ਆ, ਜਦੋਂ ਆਪਾਂ ਮੁੜਨਾ ਕਿਤੇ ਨਾ, ਉਦੋਂ ਇੰਡੀਕੇਟਰ ਲਾਓ ਆਪਣੀ ਸੇਫਟੀ ਲਈ। ਮਤਲਬ ਤੁਸੀਂ ਮੁੜਨਾ ਸਵੋਲਤਾ ਕਰਨਾ, ਇੰਡੀਕੇਟਰ ਲਾ ਦਿਉ, ਲਾਓ ਅਤੇ ਮੁੜ ਜਾਓ, ਹੈ ਨਾ, ਤੁਹਾਡੀ ਪਿਛਲੀ ਗੱਡੀ ਨੂੰ ਪਤਾ ਲੱਗੂਗਾ ਕਿ ਇਹ ਮੁੜਨ ਲੱਗੀ ਆ। ਪਰ ਇੱਥੇ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਸਮਾਫਰੋ ਲਾਲ ਲਾਈਟਾਂ 'ਤੇ ਤੁਸੀਂ ਖੜੀ ਹੋ ਗਈ ਤੁਹਾਡੀ ਗੱਡੀ, ਉਦੋਂ ਇੰਡੀਕੇਟਰ ਲਾ ਲਓ। ਫਾਲਸੋ, ਕਿਉਂਕਿ ਜਦੋਂ ਗੱਡੀ ਖੜੀ ਕਰ ਲਈ ਤਾਂ ਉਦੋਂ ਇੰਡੀਕੇਟਰ ਦਾ ਕੋਈ ਕੰਮ ਹੀ ਹੈ ਨਹੀਂ ਗਾ, ਉਦੋਂ ਇੰਡੀਕੇਟਰ ਲਾਉਣ ਦੀ ਕੋਈ ਜ਼ਰੂਰਤ ਹੀ ਹੈ ਨਹੀਂ। ਗੱਡੀ ਖੜੀ ਆ, ਲਾਲ ਲਾਈਟਾਂ ਹੋਈਆਂ, ਗੱਡੀ ਖੜੀ ਕਰੋ, ਹਰੀ ਆ ਅਤੇ ਗੱਡੀ, ਜੇ ਹਰੀ ਲਾਈਟ ਹੋ ਗਈ ਤੁਸੀਂ ਗੱਡੀ ਚਲਾਓ। ਪਰ ਇੱਥੇ ਉਹਨਾਂ ਨੇ ਕਿਹਾ ਕਿ ਲਾਲ ਲਾਈਟਾਂ ਸਮਾਫਰੋ ਅਤੇ ਜਿਹੜੀ ਲਾਲ ਲਾਈਟ ਜਾਗਦੀ ਆ, ਤੁਸੀਂ ਗੱਡੀ ਖੜੀ ਆ ਅਤੇ ਤੁਸੀਂ ਇੰਡੀਕੇਟਰ ਲਾ ਲਓ। ਫਾਲਸੋ, ਉਦੋਂ ਇੰਡੀਕੇਟਰ ਦੀ ਲੋੜ ਹੀ ਹੈ ਨਹੀਂ ਗੀ, ਠੀਕ ਆ, ਇਸ ਲਈ ਇਹ ਦਮਾਂਦਾ ਫਾਲਸੋ ਆ। ਹੁਣ 4ਵਾਂ ਵਾਲਾ ਦਮਾਂਦਾ ਦੇਖੋ। ਲਸਤਰੀ ਸ਼ੇ ਟ੍ਰਾਂਸਫਰਸਾਲੇ ਕੌਂਤੀਨੋਆ ਇਨ ਫੈਗੂਰਾ ਇੰਦਿਕਾ ਇਲ ਪੁੰਤੋ ਇਨ ਕੋਈ ਦੋ ਬਿਆਮੋ ਅਰਸਤਾਰ ਚੀ ਅਦ ਉਨ ਇਨ ਕਰੋਚੋ ਸੇ ਨੋ ਨੇ ਰੈਗੋਲਾਤੋ। ਇਹਦੇ 'ਚ ਕਿਹਾ ਗਿਆ ਜਿਹੜੇ ਸਤਰੀਸ਼ੇ ਕੌਂਤੀਨੋਆ, ਜਿਹੜੇ ਸਤਰੀਸ਼ੇ ਆ ਕੌਂਤੀਨੋਆ, ਹੈ ਨਾ, ਫਿਗੂਰਾ, ਇਹ ਇੰਡੀਕੇਟ ਕਰਦੇ ਪਏ ਆ ਪੂੰਤੋ, ਜਿਹੜਾ ਪੁਆਇੰਟ ਆ ਰਸਤਾਰਚੀ, ਜਿੱਥੇ ਇਨਕਰੋਚੇ, ਜਿੱਥੇ ਚੁਰਾਹੇ 'ਤੇ ਆਪਾਂ ਰੁਕਣਾ, ਉਹ ਵਾਲੇ ਪੁਆਇੰਟ 'ਤੇ ਨੋ ਨੇ ਰੈਗੂਲਾਤੋ, ਜਿਹੜਾ ਰੈਗੂਲੇਟ ਨਹੀਂ ਕੀਤਾ ਗਿਆ ਆਪਾਂ ਉੱਥੇ ਫਿਰ ਵੀ ਰੁਕਣਾ। ਫਾਲਸੋ, ਕਿਉਂਕਿ ਅਗਰ ਉੱਥੇ ਕੋਈ ਸਾਈਨ ਹੈ ਹੀ ਨਹੀਂ ਰੁਕਣ ਦਾ, ਕੁਛ ਕਿਹਾ ਹੀ ਨਹੀਂ ਗਿਆ ਰੁਕਣ ਨੂੰ, ਤਾਂ ਫਿਰ ਆਪਾਂ ਕਾਹਤੋਂ ਰੁਕਣਾ। ਨੋਨ ਰੈਗੂਲਾਤੋ, ਨੋਨ ਰੈਗੂਲਾਤੋ, ਰੈਗੂਲੇਟ ਨਹੀਂ ਹੈਗਾ ਉੱਥੇ ਜੇ ਕੋਈ ਸਾਈਨ ਵਗੈਰਾ, ਅਤੇ ਕਹਿੰਦੇ ਫਿਰ ਤੁਹਾਨੂੰ ਉੱਥੇ ਉਸ ਪੁਆਇੰਟ 'ਤੇ ਆਪਾਂ ਨੂੰ ਰੁਕਣਾ ਪੈਣਾ ਹੈ। ਫਾਲਸੋ, ਫਿਰ ਆਪਾਂ ਨਹੀਂ ਰੁਕਣਾ, ਜੇ ਰੈਗੂਲਾਤੋ ਹੈਗਾ ਆ ਫਿਰ ਰੁਕਾਂਗੇ, ਜੇ ਨੋਨ ਰੈਗੂਲਾਤੋ ਆ ਫਿਰ ਆਪਾਂ ਨਹੀਂ ਰੁਕਣਾ, ਇਸ ਲਈ ਇਹ ਫਾਲਸੋ ਆ। ਚਲੋ, ਹੁਣ ਇੰਨੇ ਕਿ ਮੈਂ ਦਮਾਂਦੇ ਅਪਲੋਡ ਕਰ ਦਿੱਤੇ ਹੋਏ ਆ, ਵੀਡੀਓ ਕਾਫੀ ਵੱਡੀ ਬਣ ਰਹੀ ਸੀ, ਆਪਾਂ ਹੋਰ ਵੀਡੀਓ 'ਚ ਹੋਰ ਦਮਾਂਦੇ ਐਕਸਪਲੇਨ ਕਰਕੇ ਦੱਸ ਦੇਵਾਂਗੇ, ਅਤੇ ਤੁਹਾਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਆ ਰਹੀ ਤੁਸੀਂ ਦੱਸ ਸਕਦੇ ਹਾਂ। ਅਤੇ ਚਲੋ, ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਪਲੀਜ਼, ਜਲਦੀ ਹਜੇ 500 ਹੋਣ ਵਾਲੇ ਆ, ਨੈਕਸਟ ਆਪਾਂ 1000 ਦਾ ਟਾਰਗੇਟ ਰੱਖਾਂਗੇ, ਪਲੀਜ਼ 500 ਜਲਦੀ ਕਰ ਦਿਓ, ਅਤੇ ਵੀਡੀਓ ਲਾਈਕ ਕਰ ਦਿਓ, ਜਿਹੜੇ ਲਾਈਕ ਕਰਦੇ ਆ ਪਸੰਦ ਕਰਦੇ ਉਹਨਾਂ ਦਾ ਬਹੁਤ ਧੰਨਵਾਦ, ਅਤੇ ਜਾਂਦੇ ਜਾਂਦੇ ਥੈਂਕ ਯੂ ਸਾਰਿਆਂ ਦਾ ਜਿਹੜੇ ਇੰਨਾ ਪਿਆਰ ਦੇ ਰਹੇ ਆ। ਬਾਕੀ ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਹੁਣ ਫਸਟ ਚੈਪਟਰ ਦਾ ਸਟਾਰਟ ਕਰ ਹੀ ਰਹੇ ਹਾਂ, ਅਤੇ ਆਪਣੀ ਤਿਆਰੀ ਹੁਣ ਤੁਸੀਂ ਸਟਾਰਟ ਕਰ ਦਿਓ, ਤੁਸੀਂ ਕਰਨੀ, ਠੀਕ ਆ। ਅਤੇ ਚਲੋ ਠੀਕ ਆ, ਹੁਣ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।